ਵੈਲਕਮ ਟੂ ਮਾਈ ਨਿਊ ਮਿਨੀ ਵਲੌਗ। ਤਾਂ ਹੁਣ ਅੱਜ ਆਪਾਂ ਦੇਖਣ ਚੱਲੇ ਹਾਂ ਹਾਰਸ ਰੇਸਿੰਗ ਤੇ ਉੱਥੇ ਅੱਜ ਫਾਇਰਵਰਕਸ ਵੀ ਹੋਊਗਾ ਕਿਉਂਕਿ ਅੱਜ ਹੈਗਾ ਕੈਨੇਡਾ ਡੇ। ਤੇ ਹੁਣ ਮੈਂ ਉੱਥੇ ਤੁਹਾਨੂੰ ਪਹੁੰਚ ਕੇ ਹਾਰਸ ਰਾਈਡਿੰਗ ਤੇ ਲਾਈਕ ਫਾਇਰਵਰਕਸ ਦਿਖਾਊਂਗਾ। ਤੇ ਹੁਣ ਆਪਾਂ ਉੱਥੇ ਪਹੁੰਚਣ ਲੱਗੇ ਹਾਂ। ਬਾਏ, ਮੈਂ ਉੱਥੇ ਜਾ ਕੇ ਮਿਲਦਾ। ਤਾਂ ਗਾਈਜ਼ ਹੁਣ ਆਪਾਂ ਅੰਦਰ ਪਹੁੰਚ ਗਏ ਹਾਂ। ਤਾਂ ਇੱਥੇ ਬਹੁਤ ਜ਼ਿਆਦਾ ਭੀੜ ਆ ਤੇ ਗੱਡੀਆਂ ਵੀ ਬਹੁਤ ਖੜੀਆਂ। ਇੱਥੇ ਗੱਡੀ ਵੀ ਨਹੀਂ ਮਤਲਬ ਕਿ ਕਿਤੇ ਲੱਗਣੀ ਗੀ ਮੇ ਬੀ। ਤਾਂ ਚਲੋ ਹੁਣ ਮੈਂ ਤੁਹਾਨੂੰ ਅੰਦਰ ਜਾ ਕੇ ਮਿਲਦਾ ਹਾਂ। ਭੀੜ ਬਹੁਤ ਆ ਇੱਥੇ, ਮੇ ਬੀ ਅੱਧਾ ਘੰਟਾ ਲੱਗੂਗਾ। ਇਹ ਪੂਰੀ ਬਹੁਤ ਜ਼ਿਆਦਾ ਵੱਡੀ ਪਾਰਕਿੰਗ ਆ ਇੱਥੇ ਖਾਲੀ ਪਈ ਆ। ਪਤਾ ਨਹੀਂ ਇਹ ਪਾਰਕਿੰਗ ਕਿਉਂ ਵੇਸਟ ਕੀਤੀ ਆ, ਕਿਸੇ ਨੂੰ ਕੋਈ ਪਾਰਕਿੰਗ ਨਹੀਂ ਮਿਲ ਰਹੀ। ਵਿੱਚ ਆ ਪਾਰਕਿੰਗ ਆਉਂਦੀਆਂ ਜੋ ਛੱਡੀਆਂ ਪਈਆਂ ਉਹ ਉੱਥੇ ਅੱਗੇ ਤੱਕ ਉਹ ਦੇਖੋ ਉਹ ਵੀ ਘੱਟ ਬਹੁਤ ਜ਼ਿਆਦਾ ਹੀ ਭੀੜ ਹੋਈ ਪਈ ਆ। ਇੱਧਰ ਵੀ ਭੀੜ ਹੀ ਭੀੜ ਆ। ਤੇ ਤਾਂ ਉੱਥੇ ਪਿੱਛੇ ਵੀ ਭੀੜ ਹੀ ਆ। ਆਪਣੇ ਪਿੱਛੇ ਵੀ ਬਹੁਤ ਜ਼ਿਆਦਾ ਲੰਬੀਆਂ ਲਾਈਨਾਂ ਲੱਗੀਆਂ ਤੇ ਅੱਗੇ ਵੀ ਆ ਦੇਖ ਲਓ ਬਹੁਤ ਜ਼ਿਆਦਾ ਜਾਣੇ ਆ। ਇੱਥੇ ਤਾਂ ਹਜੇ ਪਾਰਕਿੰਗ ਨਹੀਂ। ਤਾਂ ਗਾਇਸ ਇੱਥੇ ਆ ਇੰਨਾ ਜ਼ਿਆਦਾ ਕਰਾਊਡ ਆ ਬਹੁਤ ਜ਼ਿਆਦਾ ਲੋਕ ਆ ਇੱਥੇ। ਤਾਂ ਸਾਰਾ ਇਹ ਜਿੱਥੇ ਘੋੜਿਆਂ ਦੀਆਂ ਰੇਸਾਂ ਹੁੰਦੀਆਂ ਪੂਰਾ ਮਤਲਬ ਕਿ ਕਹਿ ਸਕਦੇ ਹਾਂ ਸਟੇਡੀਅਮ ਵਰਗਾ ਵਾ। ਅੰਦਰ ਇਹਦੇ ਬਹੁਤ ਜ਼ਿਆਦਾ ਚੀਜ਼ਾਂ ਵਾ ਹੈ ਨਾ। ਤੇ ਹੁਣ ਆਹ ਰੇਸ ਟਰੈਕ ਆ ਜਿਹੜਾ ਸਾਹਮਣੇ ਫਿਰਦਾ ਵਾ ਵਾਈਟ ਇਹਦੀ ਆਊਟਲਾਈਨਿੰਗ ਆ। ਤੇ ਇੱਥੇ ਆ ਹੁਣ ਘੋੜੇ ਸ਼ੋਅ ਕਰ ਰਹੇ ਆ ਵੀ ਕਿ ਜਿਹਨਾਂ ਨੇ ਬੈਟ ਲਾਉਣੀ ਆ ਉਹ ਇੱਥੋਂ ਦੇਖ ਕੇ ਲਾ ਸਕਦੇ ਆ। ਹੁਣ ਆ ਘੋੜੇ ਚੱਲੇ ਆ ਰੇਸ ਟਰੈਕ ਤੇ ਐਂਡ ਹੁਣ ਪਹਿਲਾਂ ਇਹ ਕਰਨਗੇ ਵਾਰਮ ਅਪ। ਤੇ ਆ ਹਜੇ ਇੱਕ ਦੋ ਘੋੜੇ ਰਹਿ ਗਏ। ਤੇ ਹੁਣ ਆਹ ਰੇਸ ਟਰੈਕ ਤੇ ਆ ਗਿਆ ਵਾਰਮ ਅਪ ਕਰਨ। ਤੇ ਹੁਣ ਇੱਥੇ ਮਤਲਬ ਕਿ ਬਹੁਤ ਜ਼ਿਆਦਾ ਜਾਣੇ ਤਾਂ ਇੱਥੇ ਊਂ ਘਾਹ 'ਤੇ ਖੇਡੀ ਜਾਂਦੇ ਆ ਬਾਕੀ ਹੁਣ ਫਿਰ ਵਾਰਮ ਅਪ ਵੀ ਕਰੀ ਜਾਂਦੇ ਆ। ਬਾਹਰ ਹੀ ਵਾਰਮ ਅਪ ਕਰੀ ਆ ਇਹਨਾਂ ਨੇ। ਤਾਂ ਗਾਈਜ਼ ਇਹ ਆ ਜਿੱਥੇ ਘੋੜੇ ਨਿਕਲਣਗੇ ਉਹਦਾ ਗੇਟ ਆ ਜਿੱਥੇ ਪਹਿਲਾਂ ਨਾ ਨਿਕਲ ਜਾਣ। ਇੱਥੇ ਪਹਿਲਾਂ ਲਿਆ ਕੇ ਘੋੜਿਆਂ ਨੂੰ ਲਾਉਣਗੇ। ਲਾ ਕੇ ਘੋੜੇ ਹੁਣ ਚਲੋ ਇਹ ਨਿਕਲ ਗਿਆ ਘੋੜੇ। ਰੇਸ ਹੋ ਗਈ ਸਟਾਰਟ, ਭੱਜ ਗਏ ਸਾਰੇ। ਤਾਂ ਹੁਣ ਜਿਹਨੇ ਬੈਟ ਲਾਈ ਹੋਊਗੀ ਉਹ ਜਿੱਤ ਜੂਗਾ ਜਿਹੜਾ ਘੋੜਾ ਜਿੱਤਿਆ। ਤਾਂ ਗਾਈਜ਼ ਸਾਰੇ ਘੋੜੇ ਆ ਕੇ ਵੇਖਦੇ ਹੁਣ ਕਿਹੜਾ ਜਿੱਤੂਗਾ। ਉਹ 8 ਨੰਬਰ ਵਾਲੇ ਨੇ ਲੱਤ ਮਾਰਤੀ। ਮੇ ਬੀ ਉਹ ਹਾਰ ਸਕਦਾ ਵਾ ਕਿਉਂਕਿ ਉਹਨੇ ਲੱਤ ਮਾਰੀ ਆ। 8 ਨੰਬਰ ਵਾਲੇ ਜਿੱਤ ਗਿਆ ਹਨ। ਮੇ ਬੀ ਉਹ ਹਾਰੂਗਾ ਕਿਉਂਕਿ ਉਹਨੇ ਲੱਤ ਮਾਰਤੀ ਸੀਗੀ। ਜਦੋਂ ਹੁਣ ਫਾਇਰਵਰਕਸ ਸਟਾਰਟ ਹੋ ਗਏ ਤੁਸੀਂ ਇੰਜੋਏ ਕਰੋ ਹੁਣ ਫਾਇਰਵਰਕਸ। Bro, stop attacking me.
ਪਹਿਲਾਂ 4 ਨੰਬਰ ਘੋੜਿਆਂ ਨੇ ਪਟਾਕੇ ਬਾਅਦ ਪੂਰਾ ਬਦੀ ਬਹੁਤ ਆਰੇ ਉਹ ਹੈਰਾਨੀ ਆਪਾਂ ਨਿੱਜਿਆ ਵੀ ਨਹੀਂ ਹੈ ਵੀਰੇ ਹਾਂ ਤਾਂ ਗਾਇਸ ਹੁਣ ਆਪਾਂ ਪਾਰਕਿੰਗ ਚੋਂ ਨਿਕਲ ਗਏ ਆ। ਜੇ ਤੁਹਾਨੂੰ ਦਿਸ ਰਿਹਾ ਹੋਏ ਤਾਂ ਦੇਖ ਲਓ ਇੰਨੀਆਂ ਗੱਡੀਆਂ ਖੜੀਆਂ। ਨਿਕਲਦਾ ਤਾਂ ਹੈ ਨਹੀਂ ਗਿਆ ਆਪਾਂ ਬਹੁਤ ਛੇਤੀ। ਇੱਥੇ 10-20 ਮਿੰਟ ਤਾਂ ਲੱਗਣਗੇ ਕੱਢਣ ਨੂੰ ਗੱਡੀ। ਨਹੀਂ 5 ਮਿੰਟ ਲੱਗਣਗੇ ਕਿਉਂਕਿ ਉਹ ਜਿਹੜਾ ਬੋਰਡ ਵਰਗਾ ਨਹੀਂ ਦਿਖਦਾ ਉਹ ਇੱਥੋਂ ਦਾ ਐਗਜ਼ਿਟ ਗੇਟ ਆ। ਬਟ ਗੱਡੀਆਂ ਵੀ ਬਹੁਤ ਨਿਕਲ ਰਹੀਆਂ ਨਾ। ਤੇ ਹੁਣ ਆਉਦੇ ਜੇ ਤੁਹਾਨੂੰ ਇਹਦਾ ਮੂੰਹ ਦਿਸ ਰਿਹਾ ਹੋਏ ਮੈਂ ਤਾਂ ਇੱਥੇ ਲਾਈਟ ਲਾ ਕੇ ਬੈਠਾ ਵਾਂ। ਤਾਂ ਅੱਜ ਦਾ ਮਿਨੀ ਵਲੌਗ ਤੁਹਾਨੂੰ ਕਿਵੇਂ ਲੱਗਿਆ ਤਾਂ ਮਿਲਦੇ ਆਪਾਂ ਆਪਣੇ ਅਗਲੀ ਵੀਡੀਓ 'ਚ। ਬਾਏ।